देश प्रदेश टीवी देख रहे सारे दर्शकों का रेड एफ एम सुनने वाले सारे स्रोतियों का स्वागत। मैं अनुजा शर्मा। तो जेकर गल की जाए 2022 दियां पंजाब दियां चोणां दी, तो बहुत ज़्यादा भखदा मुद्दा हैगा आ। बहुत सारी गल्लां तुहाडे नाल असीं गलबात कीतियां हैगियां आ, तुहानूं बहुत सारे लोगों नाल मिलवाया, बहुत सारे पार्टी के अधिकारियों नाल मिलवाया हैगा आ की लोगों के वास्ते हुण उपराले किए जाणगे। तो अज साडे नाल मौजूद ने कांग्रेस पार्टी के रजिंदर बेरी जी, जो MLA ने जलंधर तो। इन्हों तो जानांगे कि ऐतकी जिहड़ियां 2022 दियां चोणां आ रहीयां ने उहदे वास्ते कांग्रेस का की मैनीफेस्टो रहेगा, की तैयारियां कीतियां जाणगियां। तो पहला करदे उहनां स्वागत, बहुत बहुत स्वागत बेरी साहब। हाँ जी, नमस्कार जी। मैं देश प्रदेश वालों तुसीं आए हो, मैं तुहाडा तहे दिलों धन्नवाद करदा। और जो तुसीं 2022 दे इलैक्शन वास्ते मैनीफेस्टो की गल की है, वह जो असीं 2017 दे विच कांग्रेस पार्टी वालों मैनीफेस्टो लैके आए थे, और बहुत सारे काम जोड़े है वह असी पहल के आधार से पूरे किए, और जोड़े साढ़े पेंडिंग काम ने वह असी 2022 दे विच जल्दी तो जल्दी पूरे करने की कोशिश करेंगे। की रहेगा खासकर किन किड़े मुद्दों तुसी ज़्यादा पहल दोगे, जेकर तुहाडी गल की जाए मैनीफेस्टो तो पहले की चीज़ा रहनगियां जिते ज़्यादा गौर किया जाएगा जेकर तुहाडी सरकार आती है? तो असी 2017 दे विच खास तौर पर जदों भी अकाली दल BJP की सरकार सी, साढ़े पंजाब दे विच सब तो जिहड़ा वड्डा काम सीगा नशे वाला सीगा चल रहा, और नशे दे नाल बड़े घर खराब होए सी, लोकां दी पंजाब दी जवानी नूं बहुत वड्डा नुकसान होया सीगा। और असी जदों पिंडां दे विच जांदे सीगे, एक एक पिंड दे विच जिहड़े नौजवान बच्चे सी उह नशे वाले पासे लगे हुए सीगे, लेकिन उस वेले नशे दे खिलाफ असी जंग शुरू कीती सीगी। कैप्टन अमरिंदर सिंह वरा ने कहा सीगा कि साडी सरकार आएगी, असी नशे दे उपर कंट्रोल करांगे, और सब तो पहला नशे नूं कंट्रोल करन दी गल कीती गई। जिन्ने वड्डे गैंगस्टर सीगे जिहड़े नशे दे नाल कारोबार करदे सीगे, सब तो पहला उहनां नूं ढाल आई गई, वो या ते पंजाब नूं छड्ड गए या पंजाब दीआं जेलां दे विच अंदर करते गए। ये मैं कहना चाहुंदा कि नशा पूर्ण रूप से खत्म तो नहीं होया, लेकिन फिर भी 75-80% साड़ी सरकार ने, कांग्रेस सरकार ने नशे नूं कंट्रोल करन दी कोशिश की, और नशे नूं कंट्रोल किया। हुण जिहड़ा 10-15-20% रह गया है, दिल अंदरों अंदरी असी इस काम नूं लग्या कि जिहड़ा 15-20% रह गया भी नशा जिहड़ा खत्म होना चाहिए, और आने वाले टाइम दे विच असी इहदे उपर पूरा जोर लावांगे कि नशे का खात्मा असी पंजाब दे विचों जरूर करिए, पंजाब की जवानी नूं बचाने की कोशिश करिए। बेरी साहब, असी हुने गए सीगे आम आदमी पार्टी के ऑफिस गए, उत्थे जाके आम आदमी पार्टी के अधिकारियों नाल गल कीती, उन्होंने इल्ज़ाम लगाया हैगा आ कि जिहड़े वादे 2017 विच कीते गए सीगे उन्हां दा अद्ध भी कांग्रेस ने पूरा नहीं किया हैगा। जेकर गल कीती जावे नशियां दी, नशे भी खत्म नहीं किए गए ने, इत्थे गैंगस्टर्स घूम रहे ने, तो उस तों बाद सिक्ख्या वाल भी बिल्कुल ध्यान नहीं दिता गया, इहदा की जवाब हैगा तुहाडे कोल? नशियां दे उपर मैं पहलां भी मैडम कहा कि पूरी तरह खात्मा नहीं होया, लेकिन 70-80% असी नशियां नूं खत्म करन दी कोशिश कीती, और खत्म ही कीते है। और उन्दे नाल तुसी गल कीती गैंगस्टरां दी, जिस वेले साडी सरकार बनी सी सब तो पहला गैंगस्टरां नूं चक के अंदर कीता सीगा, या ते गैंगस्टर पंजाब नूं छड्ड गए सी या पंजाब दे अंदर जेलां दे विच गैंगस्टर बंद कर दिते गए सीगे, बहुत वड्डा कंट्रोल कीता सी, क्योंकि जिन्ने भी साडे NRI भाई बाहर सीगे उन्हां दीआं जगह पईआं होईआं सीगीआं, जगह दे उपर नजायज़ कब्जे पिछली सरकार करवाई जा रही सी गैंगस्टरां दे थ्रू, लेकिन साड़ी सरकार जदों दी बनी सी सब तो पहला असी गैंगस्टरां दे उपर रोक लाई है, गैंगस्टरां नूं अंदर कीता जेलां दे विच, और जिन्ने भी NRI दे भाइयां दे कब्जे होए सीगे उन्हां नूं छुड़वाउण दी कोशिश कीती है। सब तो महत्वपूर्ण जिहड़ा काम साड़ी सरकार ने किया गैंगस्टरां उपर ही किया, गैंगस्टरां दे उपर ही नत्थ पाई है। और तुसीं हुण एजुकेशन की गल की है, अज पंजाब दे जिहड़े सरकारी स्कूल ने हिंदुस्तान दे विच नंबर 1 ते आए आ, असी दिल्ली पैटर्न तो भी वधिया काम किया। अज कोई भी साडा सरकारी स्कूल देख लो, मैं अपने हल्के की गल ही करदा, चाहे वह लद्दे वाली है, चाहे लाडो वाली रोड है, चाहे नहरू गार्डन स्कूल है, अज नहरू गार्डन स्कूल की गल करिए लड़कियां दा स्कूल है, सब तो वड्डी स्ट्रेंथ साडे कोलों उस स्कूल दी है, और उन्हें रिजल्ट देख लीए, और स्कूल की बिल्डिंग देखो, उन्हें स्मार्ट क्लासिस देखो, इलैक्ट्रॉनिक बोर्ड अंदर लगे है, यहोजा अरेजमेंट कदे भी नहीं सी होया जो असी 5 सालों के विच कीता। और अज जदों असी हिंदुस्तान दे विच गल कीती है, हिंदुस्तान दे विच साडे स्कूल सरकारी स्कूल नंबर 1 ते आए।
ਤੇ ਜੇਕਰ ਗੱਲ ਇੱਥੇ ਮੈਂ ਕਰਾਂ ਕਰੋਨਾ ਵਾਇਰਸ ਦੀ, ਕਰੋਨਾ ਵਾਇਰਸ ਨੇ ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ, ਲੋਕਡਾਊਨ ਲੱਗੇ, ਲੋਕਾਂ ਦੀਆਂ ਨੌਕਰੀਆਂ ਚਲੇ ਗਈਆਂ, ਘਰੋਂ ਬੇਘਰ ਹੋ ਗਏ, ਉਹਨਾਂ ਵਾਸਤੇ ਕੀ ਕੀਤਾ ਜਾਏਗਾ ਜਾਂ ਕੀ ਕੀਤਾ ਆ ਤੁਸੀਂ ਲੋਕਡਾਊਨ ਦੇ ਦੌਰਾਨ? ਕਰੋਨਾ ਵਾਇਰਸ ਜਿਹੜਾ ਬੜਾ ਵੱਡਾ ਭਿਆਨਕ ਦੌਰ ਸਾਰੇ ਹਿੰਦੁਸਤਾਨ ਨਹੀਂ ਸਾਰੇ ਵਰਲਡ ਦੇ ਵਿੱਚ ਹੀ ਆਇਆ ਸੀਗਾ, ਲੇਕਿਨ ਪੰਜਾਬ ਨੇ ਜਿਹੜੀ ਕਰੋਨਾ ਦੀ ਲੜਾਈ ਲਈ ਹੈ ਬੜੇ ਸਮੁੱਚੇ ਢੰਗ ਦੇ ਨਾਲ ਲੜੀ ਹੈ। ਅੱਜ ਪੰਜਾਬ ਦੇ ਅੰਦਰ ਅਸੀਂ ਗੱਲ ਕਰ ਲਈਏ, ਸਾਡੇ ਸਿਵਲ ਹੋਸਪਿਟਲਾਂ ਦੀ ਗੱਲ ਕਰ ਲਈਏ, ਸਿਵਲ ਹੋਸਪਿਟਲਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਰਕਾਰ ਨੇ ਫੈਸਿਲਿਟੀ ਦਿੱਤੀ ਹੈ, ਫਟੇ ਕਿੱਟ ਵੰਡੀਆਂ ਗਈਆਂ, ਔਰ ਜਿੰਨੇ ਵੀ ਪੇਸ਼ੈਂਟ ਆਏ ਆ ਚਾਹੇ ਉਹਨਾਂ ਨੂੰ ਖਾਣੇ ਦੀ ਲੋੜ ਪਈ ਹੈ, ਦਵਾਈ ਦੀ ਲੋੜ ਪਈ ਹੈ, ਸਰਕਾਰ ਨੇ ਉਹਨਾਂ ਦੀ ਬਾਂਹ ਫੜੀ ਹੈ ਔਰ ਉਹਨਾਂ ਦਾ ਇਲਾਜ ਬਿਲਕੁਲ ਫਰੀ ਕਰਵਾਇਆ। ਔਰ ਅਸੀਂ ਦਿੱਲੀ ਦੀ ਗੱਲ ਕਰ ਲਈਏ, ਕੇਜਰੀਵਾਲ ਸਾਹਿਬ ਦੀ ਗੱਲ ਕਰ ਲਈਏ, ਆਪ ਪਾਰਟੀ ਦੀ ਗੱਲ ਕਰ ਲਈਏ, ਦਿੱਲੀ ਦੇ ਵਿੱਚ ਜੋ ਹਾਲਾਤ ਕਰੋਨਾ ਵਾਇਰਸ ਦੇ ਵਿੱਚ ਹੋਏ ਆ, ਜਿਹੜੀ ਸੈਕਿੰਡ ਟਰਮ ਆਈ ਸੀਗੀ, ਦਿੱਲੀ ਦੇ ਲੋਕ ਵੀ ਸਾਡੇ ਪੰਜਾਬ ਦੇ ਵਿੱਚ ਆਏ ਆ, ਅਸੀਂ ਉਹਨਾਂ ਨੂੰ ਹੋਸਪਿਟਲਾਂ ਦੇ ਵਿੱਚ ਦਾਖਲ ਕਰਾਇਆ। ਦਿੱਲੀ ਦੇ ਵਿੱਚ ਆਕਸੀਜਨ ਦੀ ਕਮੀ ਹੋ ਗਈ, ਆਕਸੀਜਨ ਕਰਕੇ ਵੱਡੇ ਵੱਡੇ ਹੋਸਪਿਟਲਾਂ ਦੇ ਬਾਹਰ ਲੋਕਾਂ ਦੀ ਜਾਨੀ ਨੁਕਸਾਨ ਹੋਇਆ, ਲੇਕਿਨ ਪੰਜਾਬ ਦੇ ਵਿੱਚ ਇੱਕ ਦੋ ਦਿਨ ਆਕਸੀਜਨ ਦੀ ਜ਼ਰੂਰ ਕਮੀ ਹੋਈ ਹੈ, ਲੇਕਿਨ ਚਾਹੇ ਬਗਦਾਦ ਤੋਂ ਲੈਣੀ ਪਈ ਹੈ, ਚਾਹੇ ਸਿੰਗਾਪੁਰ ਤੋਂ ਆਕਸੀਜਨ ਅਵੇਲੇਬਲ ਕਰਾਉਣੀ ਪਈ ਹੈ, ਸਾਡੀ ਸਰਕਾਰ ਨੇ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਆਕਸੀਜਨ ਨੂੰ ਫੈਸਿਲਿਟੀ ਨੂੰ ਲੈ ਕੇ ਆਉਂਦਾ। ਔਰ ਜਿੱਥੇ ਜਿੱਥੇ ਹੋਸਪਿਟਲਾਂ ਦੇ ਵਿੱਚ ਜਿਹੜੀ ਜਿਹੜੀ ਵੀ ਲੋੜ ਪਈ ਹੈ, ਸਰਕਾਰ ਨੇ ਕਰੋਨਾ ਵਾਇਰਸ ਦੇ ਵਿੱਚ ਹੋਸਪਿਟਲਾਂ ਦਾ, ਚਾਹੇ ਉਹ ਸਰਕਾਰੀ ਸੀ ਚਾਹੇ ਪ੍ਰਾਈਵੇਟ ਸੀ, ਪੂਰਾ ਸਾਥ ਦਿੱਤਾ ਹੈ। ਕੋਈ ਵੀ ਜਾਨੀ ਨੁਕਸਾਨ ਤਾਂ ਚਲੋ ਹੋਏ ਹੀ ਆ, ਪਰ ਫਿਰ ਵੀ ਕੰਟਰੋਲ ਬਹੁਤ ਕੀਤਾ ਹੈ, ਅਤੇ ਜਿਹੜੇ ਵਿਚਾਰੇ ਗਰੀਬ ਸੀਗੇ ਉਹਨਾਂ ਦੇ ਘਰਾਂ ਦੇ ਵਿੱਚ ਖਾਣਾ ਪਹੁੰਚਾਇਆ, ਸਰਕਾਰ ਨੇ ਵੀ ਬੜੀ ਵੱਡੀ ਮਦਦ ਕੀਤੀ ਹੈ, NGO ਨੇ ਵੀ ਬੜੀ ਵੱਡੀ ਮਦਦ ਕੀਤੀ ਹੈ। ਈਵਨ ਕਿ ਮੈਂ ਤਾਂ ਰਾਧਾ ਸਵਾਮੀ ਜਿਹੜੇ NGO ਟਾਈਪ ਉਹਨਾਂ ਨੇ ਬਣਾਏ ਸੀਗੇ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸੇਵਾ ਕੀਤੀ ਸੀ, ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਹਾਂ। ਨਿਰਕਾਰੀ ਸਮਾਜ ਨੇ ਵੀ ਬੜੀ ਵੱਡੀ ਮਦਦ ਕੀਤੀ ਹੈ, ਲੇਕਿਨ ਅਸੀਂ ਪੰਜਾਬ ਦੇ ਵਿੱਚ ਕਰੋਨਾ ਦੀ ਲੜਾਈ ਬੜੇ ਸਮੁੱਚੇ ਢੰਗ ਨਾਲ ਲੜੀ ਹੈ ਔਰ ਲੋਕਾਂ ਦੀ ਜਾਨੀ ਨੁਕਸਾਨ ਤੋਂ ਬਚਾਉਣ ਦੀ ਕੋਸ਼ਿਸ਼ ਕੀਤੀ। ਬੇਰੀ ਸਾਹਿਬ, ਇੱਕ ਗੱਲ ਬਹੁਤ ਜ਼ਿਆਦਾ ਚੱਲ ਰਹੀ ਹੈ, ਜਿਹੜੀ SIT ਕਮੇਟੀ ਨਵੀਂ ਬਣਾਈ ਗਈ ਹੈਗੀ ਹੈ, ਜਿਹੜਾ ਕੋਟਕਪੂਰਾ ਗੋਲੀਕਾਂਡ ਹੋਇਆ ਸੀਗਾ ਉਹਦੇ ਅੱਗੇ ਪੇਸ਼ ਹੋਏ ਨੇ ਹਾਲ ਹੀ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ, ਫਿਰ ਸੁਖਬੀਰ ਸਿੰਘ ਬਾਦਲ ਪੇਸ਼ ਹੋਏ ਨੇ। ਪ੍ਰਕਾਸ਼ ਸਿੰਘ ਬਾਦਲ ਨੇ ਇਹ ਅਪੀਲ ਕੀਤੀ ਹੈ SIT ਨੂੰ ਕਿ ਸਿਰਫ ਸ਼੍ਰੋਮਣੀ ਅਕਾਲੀ ਦਲ ਹੀ ਕਿਉਂ ਪੇਸ਼ ਹੋ ਰਿਹਾ ਆ, ਕਾਂਗਰਸ ਨੂੰ ਵੀ ਪੇਸ਼ ਹੋਣਾ ਚਾਹੀਦਾ, ਆਮ ਆਦਮੀ ਪਾਰਟੀ ਨੂੰ ਵੀ ਪੇਸ਼ ਹੋਣਾ ਚਾਹੀਦਾ। ਤੁਸੀਂ ਕੀ ਦੇਖਦੇ ਹੋ ਕਿ ਕਾਂਗਰਸ ਨੂੰ SIT ਦੇ ਮੋਹਰੇ ਪੇਸ਼ ਹੋਣਾ ਚਾਹੀਦਾ ਇਹਦੇ ਵਾਸਤੇ? ਸਰਦਾਰ ਪ੍ਰਕਾਸ਼ ਸਿੰਘ ਬਾਦਲ 5 ਵਾਰ ਸਾਡੇ ਮੁੱਖ ਮੰਤਰੀ ਬਣੇ ਆ, ਔਰ ਅਸੀਂ ਉਹਨਾਂ ਨੂੰ ਉਹਨਾਂ ਦਾ ਕੰਮ, ਉਹਨਾਂ ਦਾ ਢੰਗ ਜਾਂ ਉਹਨਾਂ ਦੀ ਗੱਲਬਾਤ ਤੋਂ ਇੰਝ ਲੱਗਦਾ ਕਿ ਉਹਨਾਂ ਨੂੰ ਸ਼ਾਇਦ ਪਤਾ ਨਹੀਂ ਗਾ ਕਿ SIT 'ਤੇ ਅੱਗੇ ਕਿੰਨੇ ਪੇਸ਼ ਹੋਣਾ ਸੀਗਾ, ਸਰਕਾਰ ਕਹਿੰਦੀ ਸੀਗੀ। ਜਿਸ ਵੇਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਤਰਾਂ ਨੂੰ ਛੇੜਿਆ ਗਿਆ, ਉਸ ਵੇਲੇ ਸਰਕਾਰ ਅਕਾਲੀ ਦਲ BJP ਦੀ ਸੀ, ਔਰ ਕਿੰਨੇ ਹੁਕਮ ਕੀਤਾ ਗੋਲੀਕਾਂਡ ਦਾ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਸ ਵੇਲੇ ਮੁੱਖ ਮੰਤਰੀ ਸੀਗੇ, ਉਹਨਾਂ ਦੇ ਬੇਟੇ ਉਸ ਵੇਲੇ DC ਸੀਗੇ, ਇਹਨਾਂ ਨੇ ਉਹਨਾਂ ਹਾਲਾਤਾਂ ਦੇ ਵਿੱਚ ਆਰਡਰ ਕੀਤੇ ਸੀ ਗੋਲੀਕਾਂਡ ਦੇ, ਬਾਹੂਬਲ ਕਾਂਡ ਦਾ ਵੀ ਇਹਨਾਂ ਦੇ, ਜਦੋਂ ਇਹ ਮੁੱਖ ਮੰਤਰੀ ਸੀ ਉਸ ਵੇਲੇ ਹੀ ਜਿਹੜਾ ਇਹ ਸਾਰਾ ਸਾਡੇ ਪੰਜਾਬ ਦਾ ਨੁਕਸਾਨ ਹੋਇਆ ਉਸ ਵੇਲੇ ਹੋਇਆ ਸੀ। ਔਰ ਇਸੇ ਕਰਕੇ ਜਿਹੜੀ ਸਿੱਟ ਨਵੀਂ ਬਣਾਈ ਗਈ ਹੈ ਉਹਦੇ ਵਿੱਚ ਇਹਨਾਂ ਨੂੰ ਬੁਲਾਇਆ ਗਿਆ। ਕਾਂਗਰਸ ਦਾ ਤਾਂ ਉਹਦੇ ਵਿੱਚ ਕੋਈ ਰੋਲ ਹੀ ਨਹੀਂ, ਕਾਂਗਰਸ ਦੀ ਤਾਂ ਕੋਈ ਸਰਕਾਰ ਹੀ ਨਹੀਂ ਸੀ, ਕਾਂਗਰਸ ਦੇ ਆਪੋਜੀਸ਼ਨ ਦੇ ਵਿੱਚ ਸੀ। ਕਾਂਗਰਸ ਨੇ ਤਾਂ ਇਹ ਮੁੱਦਾ ਉਠਾਇਆ ਸੀਗਾ ਕਿ ਅਕਾਲੀ ਦਲ BJP ਦੀ ਸਰਕਾਰ ਜਿਹੜੀ ਹੈ ਇਹ ਧੱਕਾ ਕਰ ਰਹੀ ਹੈ, ਸਾਡੇ ਗੁਰੂ ਮਹਾਰਾਜ ਦੇ ਨਾਲ ਇਹ ਧੱਕਾ ਕਰ ਰਹੀ ਹੈ, ਇਸ ਕਰਕੇ ਜਿਹੜਾ ਐਲੀਗੇਸ਼ਨ ਲਾਇਆ ਉਹ ਅਕਾਲੀ ਦਲ BJP ਦੀ ਸਰਕਾਰ ਦੇ ਉੱਪਰ ਲਾਇਆ ਗਿਆ। ਉਹ ਕਹਿ ਰਹੇ ਆ ਕਿ ਭਾਵੇਂ ਸਰਕਾਰ ਸਾਡੀ ਸੀਗੀ, ਸਿਆਸਤ ਚਾਰੇ ਪਾਸਿਓਂ ਖੇਡੀ ਜਾ ਰਹੀ ਸੀ, ਸਿਆਸਤ ਵਿੱਚ ਕਾਂਗਰਸ ਵੀ ਅੱਗੇ ਸੀਗਾ, ਉਹ 1984 ਦੇ ਦੰਗਿਆਂ ਦਾ ਮਾਹੌਲ ਬਣਾਉਣਾ ਚਾਹੁੰਦਾ ਸੀ, ਤਾਂ ਕਰਕੇ ਇਹ ਬਹਿਬਲ ਕਲਾਂ ਕੋਟਕਪੂਰਾ ਗੋਲੀਕਾਂਡ ਹੋਇਆ, ਬਹਿਬਲ ਕਲਾਂ ਬੇਅਦਬੀ ਕਾਂਡ ਹੋਇਆ, ਇਹ ਸਾਰਿਆਂ ਦੇ ਵਿੱਚ ਕਾਂਗਰਸ ਦਾ ਬਹੁਤ ਵੱਡਾ ਹੱਥ ਹੈਗਾ। ਇਹਨੂੰ ਕੀ ਕਹਿੰਦੇ ਹੋ ਤੁਸੀਂ? ਜਦੋਂ ਵੀ ਇਲੈਕਸ਼ਨ ਆਉਂਦੀ ਹੈ, ਚਾਹੇ ਉਹ ਪਾਰਲੀਮੈਂਟ ਦੀ ਇਲੈਕਸ਼ਨ ਆਉਂਦੀ ਹੈ ਚਾਹੇ ਵਿਧਾਨ ਸਭਾ ਦੀਆਂ ਇਲੈਕਸ਼ਨ ਆਉਂਦੀਆਂ, ਸ਼੍ਰੋਮਣੀ ਅਕਾਲੀ ਦਲ ਖਾਸ ਤੌਰ 'ਤੇ ਸੁਖਬੀਰ ਬਾਦਲ ਵਰੀ 1984 ਦਾ ਮਤਾ ਚੱਕ ਕੇ ਲੈ ਕੇ ਤੁਰ ਪੈਂਦੇ ਆ, ਬਾਅਦ ਵਿੱਚ ਕਦੇ ਵੀ ਇਹਨਾਂ ਨੇ ਉਹ ਮੁੱਦਾ ਨਹੀਂ ਉਠਾਇਆ। ਠੀਕ ਹੈ, 1984 ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਕਾਂਗਰਸ ਕੋਲ ਗਲਤੀਆਂ ਹੋਈਆਂ, ਲੇਕਿਨ ਕਾਂਗਰਸ ਨੂੰ ਗਲਤੀਆਂ ਭੁਗਤਣੀਆਂ ਵੀ ਪਈਆਂ। ਪਰ ਅਸੀਂ ਅੱਜ ਦੀ ਗੱਲ ਕਰ ਰਹੇ ਹਾਂ, ਜਿਹੜਾ ਬਹੁਬਲ ਕਾਂਡ ਦੀ ਗੱਲ ਕਰ ਰਹੇ ਹਾਂ ਜਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੱਲ ਕਰ ਰਹੇ ਹਾਂ, ਉਹ ਜੋ ਗਲਤ ਕੰਮ ਕੀਤਾ ਅਕਾਲੀ ਦਲ BJP ਦੀ ਸਰਕਾਰ ਨੇ ਕੀਤਾ, ਉਹਦੇ ਵਿੱਚ ਕਾਂਗਰਸ ਦਾ ਕੋਈ ਹੱਥ ਨਹੀਂ ਸੀਗਾ। ਕਾਂਗਰਸ ਨੇ ਤਾਂ ਉਹ ਮੁੱਦਾ ਉਠਾਇਆ
ਕਿ ਤੁਹਾਡੀ ਸਰਕਾਰ ਸੀ, ਤੁਸੀਂ ਗਲਤ ਕੰਮ ਕੀਤੇ ਆ, ਤੁਸੀਂ ਲੋਕਾਂ ਨੂੰ ਭੜਕਾਉਣਾ ਚਾਹੁੰਦੇ ਸੀ, ਤੁਸੀਂ ਅਲੱਗਵਾਦ ਵੱਖਵਾਦ ਦੀ ਗੱਲ ਕਰਨੀ ਚਾਹੁੰਦੇ ਸੀਗੇ ਇੱਕ ਦੂਜੇ ਨੂੰ ਲੜਾਉਣ ਕਰਕੇ ਕਿ ਸਾਡਾ ਰਾਜ ਦੁਬਾਰਾ ਆਵੇ, ਲੇਕਿਨ ਲੋਕ ਤੁਹਾਡੀ ਗੱਲ ਦੇ ਵਿੱਚ ਨਹੀਂ ਆਏ। ਇਹੋ ਜਿਹਾ ਘਟੀਆ ਕੰਮ, ਤੁਸੀਂ ਇੱਕ ਪੰਥਕ ਪਾਰਟੀ ਦਾ ਨਾਂ ਲੈ ਕੇ ਵੋਟਾਂ ਮੰਗਦੇ ਹੋ, ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਐਡਾ ਘਟੀਆ ਕੰਮ ਕੀਤਾ, ਤੁਹਾਨੂੰ ਇਹ ਸ਼ੋਭਾ ਨਹੀਂ ਸੀ ਦਿੰਦਾ, ਔਰ ਇਹਨਾਂ ਦੀ ਇਹਦੀ ਸਜ਼ਾ ਅਕਾਲੀ ਦਲ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਭੁਗਤਣੀ ਪਊ। ਅਤੇ ਬੇਰੀ ਸਾਹਿਬ, ਜੇਕਰ 2022 ਦੀਆਂ ਚੋਣਾਂ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਇੱਕ ਮਤਭੇਦ ਚੱਲ ਰਿਹਾ ਹੈਗਾ ਆ ਜਿਹੜਾ ਕੈਪਟਨ ਅਮਰਿੰਦਰ ਸਿੰਘ ਅਤੇ ਨਵਜੋਤ ਸਿੰਘ ਸਿੱਧੂ ਦੇ ਵਿੱਚ, ਕੀ ਇਹਦਾ 2022 ਦੀਆਂ ਚੋਣਾਂ ਦੇ ਵਿੱਚ ਅਸਰ ਦੇਖਣ ਨੂੰ ਮਿਲੇਗਾ ਕਾਂਗਰਸ ਸਰਕਾਰ ਦੇ ਉੱਤੇ? ਦੇਖੋ, ਇਹ ਹਾਈਕਮਾਨ ਦੀ ਲੜਾਈ ਹੈ, ਇਹਦੇ ਵਿੱਚ ਅਸੀਂ ਕੁਛ ਨਹੀਂ ਕਹਿ ਸਕਦੇ। ਜੋ ਵੀ ਹਾਈਕਮਾਨ ਫੈਸਲਾ ਕਰੇਗਾ ਸਾਨੂੰ ਸਾਰਿਆਂ ਨੂੰ ਮਨਜ਼ੂਰ ਹੋਊਗਾ, ਲੇਕਿਨ ਮੇਰੀ ਹਾਈਕਮਾਨ ਨੂੰ ਇਹੀ ਰਿਕੁਐਸਟ ਹੈ ਕਿ ਇਸ ਜਿਹੜੀ ਆਪਸੀ ਲੜਾਈ ਹੈ ਇਹਨੂੰ ਜਲਦੀ ਕੰਟਰੋਲ ਕਰ ਲੈਣਾ ਚਾਹੀਦਾ, ਕਿਉਂਕਿ ਆਉਣ ਵਾਲਾ ਟਾਈਮ ਜਿਹੜਾ ਸਾਡੀ ਇਲੈਕਸ਼ਨ ਵਾਸਤੇ 2022 ਦਾ, ਜੇ ਅਸੀਂ ਇਸ ਲੜਾਈ ਨੂੰ ਕੰਟਰੋਲ ਨਹੀਂ ਕਰਦੇ ਸਾਨੂੰ ਨੁਕਸਾਨ ਤਾਂ ਜ਼ਰੂਰ ਹੋਏਗਾ। ਪਰ ਸਾਡੀ ਹਾਈਕਮਾਨ ਅੱਗੇ ਇਹੀ ਰਿਕੁਐਸਟ ਹੈ, ਹਾਈਕਮਾਨ ਲੱਗੀ ਵੀ ਹੈ, ਹਰ ਹਫ਼ਤੇ 10 ਦਿਨ ਬਾਅਦ ਇੱਕ ਦੋਨਾਂ ਨੂੰ ਬੁਲਾ ਰਿਹਾ, ਔਰ ਜਲਦੀ ਇਹਦਾ ਹੱਲ ਕੱਢਿਆ ਜਾਏਗਾ, ਔਰ ਪੰਜਾਬ ਦੇ ਵਿੱਚ 2022 ਦੀ ਜਿਹੜੀ ਅਸੀਂ ਇਲੈਕਸ਼ਨ ਹੈ ਸਾਰੇ ਰਲ ਕੇ ਲੜਾਂਗੇ, ਔਰ ਫਿਰ ਦੁਬਾਰਾ ਕਾਂਗਰਸ ਦੀ ਸਰਕਾਰ ਨੂੰ ਲੈ ਕੇ ਆਵਾਂਗੇ। ਬਹੁਤ ਬਹੁਤ ਸ਼ੁਕਰੀਆ ਬੇਟ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਲਈ। ਥੈਂਕ ਯੂ ਜੀ, ਧੰਨਵਾਦ। ਇਹ ਸੀਗੇ ਜਲੰਧਰ ਤੋਂ MLA ਰਜਿੰਦਰ ਬੇਰੀ ਜੀ, ਜਿਨ੍ਹਾਂ ਨੇ ਤੁਹਾਡੇ ਨਾਲ ਗੱਲਬਾਤ ਕੀਤੀ। ਤੁਹਾਨੂੰ ਦੱਸਿਆ ਕਿ 2022 ਦੀਆਂ ਜਿਹੜੀਆਂ ਚੋਣਾਂ ਆਉਣ ਵਾਲੀਆਂ ਨੇ ਉਹਨਾਂ ਦੇ ਵਿੱਚ ਇਹਨਾਂ ਦਾ ਕੀ ਮੈਨੀਫੈਸਟੋ ਰਹੇਗਾ, ਕਿਹੜੀ ਚੀਜ਼ਾਂ ਉੱਤੇ ਵੱਧ ਤੋਂ ਵੱਧ ਗੌਰ ਕੀਤਾ ਜਾਏਗਾ। ਅਤੇ ਉੱਥੇ ਹੀ ਇਹਨਾਂ ਨੇ ਇਹ ਕਿਹਾ ਕਿ 2022 ਦੀਆਂ ਚੋਣਾਂ ਨੂੰ ਲੜਨ ਲਈ ਜਿਹੜੀ ਕਾਂਗਰਸ ਸਰਕਾਰ ਹੈਗੀ ਹੈ ਉਹ ਆਪਣੀ ਜਾਨ ਲਗਾ ਦੇਵੇਗੀ, ਅਤੇ ਜਿਹੜੇ ਅੰਦਰਲੇ ਮਤਭੇਦ ਚੱਲ ਰਹੇ ਨੇ ਉਹਨਾਂ ਨੂੰ ਸੁਲਝਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ ਜਾਏਗੀ। ਇਸੇ ਤਰੀਕੇ ਨਾਲ ਹੋਰ ਬਹੁਤ ਸਾਰੇ ਮੁੱਦੇ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਲਈ ਮੈਨੂੰ ਅਨੁਜਾ ਸ਼ਰਮਾ ਨੂੰ ਦਿਓ ਇਜਾਜ਼ਤ। ਨਮਸਕਾਰ।